अस्सलाम वालेकुम दोस्तों, की हाल चाल ने? ठीक ठाक हो दोस्तों? ਅਸੀਂ ਇਹ ਪੱਖਾ ਖਰਾਬ ਹੈ ਤੇ ਤੁਹਾਨੂੰ ਚੈੱਕ ਕਰਵਾने ਪਹਿਲਾਂ ਸੀਰੀਅਸ ਸਰਕਟ ਦੇ ਉੱਤੇ ਕਿ ਮੋਟਰ ਖਰਾਬ ਹੈ ਤੇ ਪੱਖਾ ਖੋਲਣ ਦਾ ਤਰੀਕਾ ਕੀ ਹੈ, ਪੱਖੇ ਨੂੰ ਕਿਸ ਤਰ੍ਹਾਂ ਖੋਲਣਾ ਚਾਹੀਦਾ ਉਹ ਤੁਹਾਨੂੰ ਚੈੱਕ ਕਰਵਾने। ਇਹਦੀਆਂ ਲੀਡਾਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਜਿਹੜੀਆਂ ਨੇ ਉਹ ਨਹੀਂ ਚੱਲ ਰਹੀਆਂ, ਸੀਰੀਅਸ ਸਰਕਟ ਦੇ ਉੱਤੇ ਸਾਨੂੰ ਨਹੀਂ ਦੱਸਦੇ ਤਾਂ ਅਸੀਂ ਇਹਨੂੰ ਜਿਹੜਾ ਨਾ ਲਾ ਕੇ ਤੁਹਾਨੂੰ ਚੈੱਕ ਕਰਵਾने ਖੋਲ ਕੇ ਤੇ ਕਿਸ ਤਰ੍ਹਾਂ ਜਿਹੜਾ ਇਹਨਾਂ ਨੇ ਖੋਲਣਾ, ਖੋਲਣ ਦਾ ਆਸਾਨ ਤਰੀਨ ਤਰੀਕਾ ਕੀ ਹੈ ਉਹ ਅਸੀਂ ਤੁਹਾਨੂੰ ਇਹਦੇ ਵਿੱਚ ਵੀਡੀਓ ਦੇ ਵਿੱਚ ਵਿਖਾਣੇ। ਸਭ ਤੋਂ ਪਹਿਲੇ ਜਿਹੜੇ ਨੇ ਉਹ ਇਹ ਤਿੰਨ ਪੇਜ ਨੇ, 1 2 ਤੇ ਇਹ ਤਿੰਨ। ਇਹ ਪੇਜ ਖੋਲਣੇ, ਪੇਜ ਖੋਲਣ ਦਾ ਤਰੀਕਾ ਇਹ ਹੁੰਦਾ ਹੈ ਕਿ ਜਦੋਂ ਪੇਚਕਸ ਅੱਛੇ ਵਾਲਾ ਇਸਤੇਮਾਲ ਕਰੋ ਤੇ ਪੇਚਕਸ ਨੂੰ ਜਿਹੜਾ ਨਾ ਇੰਜ ਝਟਕੇ ਦੇ ਨਾਲ ਇੰਜ ਇਸਤੇਮਾਲ ਕਰਨਾ, ਉਹ ਪੇਜ ਜਿਹੜਾ ਨਾ ਖੁੱਲ ਜਾਂਦਾ ਹੈ, ਜ਼ਿਆਦਾ ਜ਼ੋਰ ਨਹੀਂ ਫਿਰ ਲਾਉਣਾ ਪਏਗਾ। ਇਹ ਤਿੰਨ ਪੇਜ ਖੋਲ ਕੇ ਤੇ ਅਸੀਂ ਤੁਹਾਨੂੰ ਵਿਖਾਣੇ ਪੁੱਲਰ ਨਾਲ ਪੱਖਾ ਖੋਲਣੇ, ਚੈੱਕ ਕਰਵਾने ਕਿਸ ਤਰ੍ਹਾਂ ਤੁਸੀਂ ਆਸਾਨੀ ਨਾਲ ਘਰ ਵੀ ਜਿਹੜਾ ਨਾ ਪੱਖਾ ਖੋਲ ਸਕਦੇ ਹੋ, ਬੈਰਿੰਗ ਬਦਲ ਸਕਦੇ ਹੋ। ਬੈਰਿੰਗ ਵਾਲੀ ਜਿਹੜੀ ਹੈ ਨਾ ਵੀਡੀਓ ਅਸੀਂ ਬਾਅਦ 'ਚ ਤੁਹਾਨੂੰ ਵਿਖਾਵਾਂਗੇ। ਇਹ ਪੱਖੇ ਨੂੰ ਖੋਲ ਕੇ ਤੇ ਚੈੱਕ ਕਰਨੇ ਕਿ ਇਹਦੇ ਵਿੱਚ ਫਾਲਟ ਕੀ, ਕਿਉਂ ਨਹੀਂ ਚੱਲਿਆ, ਲੀਡਾਂ ਖਰਾਬ ਨੇ ਜਾਂ ਮੋਟਰ ਖਰਾਬ ਹੈ। ਇਹ ਦੋਸਤੋ ਕੂਲਰ ਹੈ, ਇਹਦੀਆਂ ਜਿਹੜੀ ਚੂੜੀ ਹੈ ਇਹ ਉਹਦੇ ਨਾਲ ਮੋਟਰ ਦੇ ਥੱਲੇ ਵਾਲੇ ਢਾਪੇ ਦੇ ਨਾਲ ਜੁਆਇੰਟ ਕਰਾਂਗੇ ਅਸੀਂ। ਤੁਸੀਂ ਵੀਡੀਓ ਦੇ ਵਿੱਚ ਜਿਹੜਾ ਨਾ ਜੁੜੇ ਰਹਿਣਾ ਸਾਡੇ ਨਾਲ। ਇਹ ਨਟ ਜਿਹੜਾ ਨਾ ਲਾ ਦਿੱਤਾ ਇਹਦਾ, ਇਹ ਹੁਣ ਅਸੀਂ ਉਹਦੇ ਉੱਤੇ ਆਪਣੇ ਕੂਲਰ ਲਗੇ ਲਾਉਣ, ਬੜੀ ਆਸਾਨੀ ਦੇ ਨਾਲ ਜਿਹੜਾ ਨਾ ਢਾਪਾ ਖੁੱਲ ਜਾਂਦਾ। ਇੱਥੋਂ ਤੁਸੀਂ ਵੇਖਣਾ ਇਹ ਜਿਹੜੀ ਜਗ੍ਹਾ ਤੋਂ ਇਹ ਢਾਪਾ ਖੁੱਲਣ ਲੱਗਿਆ, ਹਾਂਜੀ ਖੁੱਲਦਾ ਪਿਆ। ਇਹਨੂੰ ਅਸੀਂ ਘੁਮਾਉਣਾ, ਇਹਨੂੰ ਪਹਿਲੇ ਨੰਬਰ ਤੇ ਟਾਈਟ ਕਰਨਾ ਅੱਛੇ ਤਰੀਕੇ ਨਾਲ ਨਟ ਨੂੰ। ਦੋਸਤੋ ਇਹ ਚੈੱਕ ਕਰੋ, ਮੋਟਰ ਦੇ ਵਿੱਚ ਜਿਹੜਾ ਨਾ ਪਾਣੀ ਪਿਆ ਸੀ, ਇਹ ਜਿੱਥੇ ਪੱਖਾ ਲੱਗਾ ਸੀ ਉੱਥੇ ਸਨ ਟੀਅਰ ਗਾਟਰ, ਕੱਚੀ ਛੱਤ ਸੀ ਤੇ ਉੱਥੇ ਜਿਹੜਾ ਨਾ ਪਾਣੀ ਪੈ ਗਿਆ ਬਾਰਿਸ਼ ਦੀ ਵਜ੍ਹਾ ਤੋਂ, ਤੇ ਉਹਦੀ ਵਜ੍ਹਾ ਤੋਂ ਜਿਹੜਾ ਨਾ ਮੋਟਰ ਖਰਾਬ ਹੋਈ ਸੀ। ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਸੱਟਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੋਈ, ਗੰਦੀ ਮੰਦੀ। ਢਾਪੇ ਦੀ ਆਵਾਜ਼ ਵੀ ਆਉਣ ਡਈ, ਇਹ ਤੇ ਬੈਰਿੰਗ ਵੀ ਖਰਾਬ ਨੇ। ਦੂਸਰਾ ਟਾਪਾ ਕਿਸ ਤਰ੍ਹਾਂ ਖੋਲਣਾ ਉਹ ਵੀ ਤੁਹਾਨੂੰ ਅਸੀਂ ਚੈੱਕ ਕਰਵਾ ਦਿੰਦੇ। ਇਹਦੇ ਵਿੱਚ ਇਹ ਸਲਾਈਡਿੰਗ ਹੈ, ਇਹ ਦੋ ਸੁਰਾਖ ਨੇ, ਇਹਨਾਂ ਦੇ ਵਿੱਚ ਜਿਹੜਾ ਨਾ ਕੋਈ ਵੀ ਤੁਸੀਂ ਗੋਲ ਚੀਜ਼ ਲੈ ਕੇ ਉਹ ਰੱਖ ਕੇ ਤੇ ਸੱਟ ਲਾ ਕੇ ਤੇ ਪੇਚਕਸ ਨਾਲ ਜਾਂ ਕੋਈ ਸੁੰਡੀ ਵਗੈਰਾ ਬਣਾ ਕੇ ਉਹਦੇ ਨਾਲ ਖੋਲ ਸਕਦੇ ਜੀ। ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਸਲਾਈ ਜਿਹੜੀ ਹੈ ਨਾ ਇੱਥੇ ਰੱਖ ਕੇ ਬੈਰਿੰਗ ਦੀ ਕਾਲਰ ਵਾਲੀ ਬਾਹਰ ਵਾਲੀ ਸਾਈਡ ਜਿਹੜੀ ਹੁੰਦੀ ਹੈ ਨਾ ਪੱਖੇ ਦੇ ਬੈਰਿੰਗ ਦੇ ਨਾਲ ਬਾਹਰ ਸਾਈਡ ਕਾਲਰ, ਉਹਦੇ ਤੇ ਤੁਸੀਂ ਰੱਖ ਕੇ ਲਾਓਗੇ ਸਹੀ ਤਰੀਕੇ ਨਾਲ। 2-3 ਸਟਾਂ ਲਾਉਣ ਦੀ ਜ਼ਰੂਰਤ ਪੈਂਦੀ ਹੈ। ਢਾਪਾ ਥੱਲੇ ਆ ਗਿਆ, ਤੁਸੀਂ ਦੇਖੋ ਅੱਗੇ ਜਿਹੜਾ ਨਾ ਇਹ ਪੇਚ ਲੱਗਿਆ, ਇਹਨੂੰ ਪੋਲਾ ਕਰਕੇ ਹੁਣ ਤੁਸੀਂ ਜਿਹੜਾ ਨਾ ਕੱਪ ਆਰਾਮ ਨਾਲ ਖੋਲ ਸਕਦੇ ਹੋ। ਇਹ ਥੋੜਾ ਜਿਹਾ ਥੱਲੇ ਕੀਤਾ, ਟਾਪਾ ਨਹੀਂ ਥੱਲੇ ਆਇਆ,
ਮੈਂ ਸੱਟ ਲਾਈ ਹੱਥ ਦੇ ਨਾਲ, ਟਾਪਾ ਥੱਲੇ ਆ ਗਿਆ। ਜੀ ਤਾਂ ਦੋਸਤੋ ਅਸੀਂ ਤੁਹਾਨੂੰ ਵਹਾਨੇ ਕਿ ਮੋਟਰ ਦੇ ਕਨੈਕਸ਼ਨ ਕਿਉਂ ਲਿਖਣ ਤੇ ਚੱਲਦੇ। ਇਹਦੀ ਵਾਇਰ ਜਿਹੜੀ ਹੈ ਮੇਨ, ਇਹ ਕਾਲੇ ਕਲਰ ਵਾਲੀ ਉਹ ਸੜ ਗਈ, ਹਰੇ ਕਲਰ ਵਾਲੀ ਵੀ ਸੜ ਗਈ, ਇਹ ਲਾਲ ਵਾਲੀ ਵੀ ਸੜ ਗਈ। ਇਹਦੀਆਂ ਸਪਲਾਈਆਂ ਸੜੀਆਂ ਨੇ, ਕੋਇਲਾਂ ਇਹਦੀਆਂ ਠੀਕ ਨੇ, ਇਹ ਪੱਖਾ ਠੀਕ ਹੋ ਸਕਦਾ। ਜਦ ਠੀਕ ਕਰਾਂਗੇ, ਫਿਟਿੰਗ ਕਰਾਂਗੇ, ਫਿਰ ਤੁਹਾਨੂੰ ਦੁਬਾਰਾ ਵੀਡੀਓ ਦਿਖਾਵਾਂਗੇ। ਤੇ ਯਾਰ ਅਗਰ ਵੀਡੀਓ ਸਾਡੀ ਤੁਹਾਨੂੰ ਅੱਛੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਘੰਟੀ ਦਾ ਬਟਨ ਜ਼ਰੂਰ ਦਬਾਇਆ ਜੇ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਜਿਹੜੀ ਹੈ ਨਾ ਮਿਲ ਸਕੇ।